ਪਹਿਲਾਂ ਤੋਂ ਕਰੋਨਾ ਦੀ ਮਾਰ ਚੱਲ ਰਹੇ ਲੋਕਾਂ ਨੂੰ ਹੋਰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇਗਾ। ਜੀ ਹਾਂ, ਆਪਣੀਆਂ ਵੱਖ-ਵੱਖ ਮੰਗਾਂ ਨੂੰ ਮਨਾਉਣ ਲਈ ਸਰਕਾਰੀ ਦਫ਼ਤਰਾਂ ਦਾ ਸਟਾਫ 6 ਤੋਂ 14 ਅਗਸਤ ਤੱਕ ਕਲਮ ਚੁਰ ਹੜਤਾਲ ਤੇ ਚੱਲ ਗਿਆ ਹੈ। ਇਸ ਦੇ ਬਾਅਦ ਹੁਣ 9 ਦਿਨਾਂ ਤੱਕ ਸਰਕਾਰੀ ਦਫ਼ਤਰਾਂ ਦੇ ਵਿੱਚ ਜਨਤਾ ਦੇ ਕੰਮ ਨਹੀਂ ਹੋਣਗੇ। ਮੁਲਾਜ਼ਮਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਉਹ ਹੜਤਾਲ ਦੌਰਾਨ ਨਾ ਤਾਂ ਕਰੋਨਾ ਨਾਲ ਸੰਬੰਧਿਤ ਕੋਈ ਕੰਮ ਕਰਨਗੇ ਅਤੇ ਨਾ ਹੀ 15 ਅਗਸਤ ਨੂੰ ਹੋਣ ਵਾਲੇ ਸਮਾਗਮ ਦਾ ਕੋਈ ਕੰਮ ਕਰਨਗੇ। ਮੁਲਾਜ਼ਮਾਂ ਦੀ ਇਸ ਹੜਤਾਲ ਦੇ ਬਾਅਦ ਆਮ ਜਨਤਾ ਨੂੰ ਪਰੇਸ਼ਾਨ ਹੋਣਾ ਪੈ ਸਕਦਾ ਹੈ। ਜ਼ਿਕਰੇ ਖਾਸ ਹੈ ਕਿ ਸਮੂਹ ਸਰਕਾਰੀ ਦਫ਼ਤਰਾਂ ਦੀ ਇਸ 9 ਦਿਨਾਂ ਹੜਤਾਲ ਦੇ ਚਲਦੇ ਜਿੱਥੇ ਆਮ ਲੋਕਾਂ ਦੇ ਕੰਮ ਪ੍ਰਭਾਵਿਤ ਹੋਣਗੇ ਉੱਥੇ ਹੀ ਸਰਕਾਰੀ ਕੰਮਾਂ ਰਾਹੀਂ ਲੋਕਾਂ ਤੋਂ ਫੀਸ ਦੇ ਰੂਪ ਵਿੱਚ ਇਕੱਠੇ ਹੋਣ ਵਾਲੇ ਕਰੋੜਾਂ ਮਾਲੀਏ ਦਾ ਘਾਟਾ ਸਰਕਾਰ ਨੂੰ ਪਵੇਗਾ। ਇਸ ਦੇ ਨਾਲ ਹੀ ਜ਼ਿਲ੍ਹਾ ਪੱਧਰੀ ਮਨਾਏ ਜਾਣ ਵਾਲੇ 15 ਅਗਸਤ ਦੇ ਆਜ਼ਾਦੀ ਦਿਹਾੜੇ ਦੀਆਂ ਤਿਆਰੀਆਂ ਵੀ ਪ੍ਰਭਾਵਿਤ ਹੋ। ਭਾਅ ਜੀ, ਕੀ ਜਿਹੜੀ ਹੈਗੀ ਹੜਤਾਲ ਕੀਤੀ ਗਈ, ਕੀ ਮਾਮਲਾ ਹੈਗਾ ਅਤੇ ਕਿੰਨੇ ਮੁਲਾਜ਼ਮ ਜਿਹੜੇ ਜ਼ਿਲ੍ਹੇ ਦੇ ਹੜਤਾਲ 'ਤੇ ਗਏ ਨੇ? ਇਹ ਸਾਡਾ ਜੀ ਸਾਂਝਾ ਮੰਚ ਪੰਜਾਬ ਅਤੇ ਯੂਟੀ ਵੱਲੋਂ ਜਿਹੜਾ ਇਹ ਮੰਚ ਬਣਾਇਆ ਗਿਆ ਸੀਗਾ, ਜਿਸ ਦੇ ਵਿੱਚ ਪੰਜਾਬ ਅਤੇ ਯੂਟੀ ਦੇ ਸਾਰੇ ਮੁਲਾਜ਼ਮ ਸ਼ਾਮਿਲ ਨੇ। ਉਹਨਾਂ ਵੱਲੋਂ ਜਿਹੜੀ ਮੀਟਿੰਗ, ਇੱਕ ਹੰਗਾਮੀ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਫੈਸਲਾ ਲੈ ਕੇ ਸੀ ਕਿ 6 ਤਰੀਕ ਤੋਂ ਲੈ ਕੇ 14 ਤਰੀਕ ਤੱਕ ਕਲਮ ਛੋੜ ਹੜਤਾਲ ਕੀਤੀ ਜਾਊਗੀ। ਉਸ ਤੋਂ ਪਹਿਲਾਂ ਅਸੀਂ ਅਰਥੀ ਫੂਕ ਮੁਜ਼ਾਹਰੇ ਪੰਜਾਬ ਸਰਕਾਰ ਦੇ ਕਰ ਚੁੱਕੇ ਹਾਂ। ਅਤੇ ਕਿਹੜੀਆਂ ਕਿਹੜੀਆਂ ਮੰਗਾਂ ਜਿਹੜੀਆਂ ਲੈ ਕੇ ਹੜਤਾਲ ਕੀਤੀ ਗਈ ਆ? ਇਹਦੇ ਵਿੱਚ ਜਿਹੜੀਆਂ ਮੁੱਖ ਮੰਗਾਂ ਨੇ ਸਾਡੀਆਂ, ਪੇ ਕਮਿਸ਼ਨ ਦੀ ਰਿਪੋਰਟ ਹੈਗੀ ਆ, ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਹੈਗੀ ਆ, ਅਤੇ ਇਹਦੇ ਵਿੱਚ ਜਿਹੜਾ ਸਾਡੇ DA ਦੀਆਂ ਜਿਹੜੀਆਂ ਕਿਸ਼ਤਾਂ ਸਰਕਾਰ ਦੱਬੀ ਬੈਠੀ ਉਹ ਹੈਗੀ ਆ। ਸਰਕਾਰ ਨੇ ਸਾਨੂੰ, ਕਾਂਗਰਸ ਸਰਕਾਰ ਨੇ ਦੇਣਾ ਤਾਂ ਕੀ ਸੀ, ਹੁਣ ਇਹ ਮੁਲਾਜ਼ਮਾਂ ਦੇ ਜਿਹੜੇ ਪੱਤੇ ਨੇ ਕੱਟਣ ਲੱਗੇ ਆ। ਜਿਵੇਂ ਪਿਛਲੇ ਦਿਨੀ ਤੁਸੀਂ ਦੇਖਿਆ ਹੀ, ਸਰਕਾਰ ਨੇ ਜਾਰੀ ਚਿੱਠੀ ਕੀਤੀ ਆ ਜਿਹਦੇ ਵਿੱਚ ਸਾਡਾ ਮੋਬਾਈਲ ਭੱਤਾ ਹੈ ਉਹ ਵੀ ਜਿਹੜਾ ਅੱਧਾ ਕਰ ਦਿੱਤਾ ਗਿਆ। ਅਤੇ ਕਿਹੜੇ ਕਿਹੜੇ ਦਫ਼ਤਰਾਂ ਦੇ ਕੰਮ ਬੰਦ ਹੋਏ ਨੇ, ਕਿਤੇ ਕਿਹੜੇ ਕਿਹੜੇ ਕੰਮ ਪ੍ਰਭਾਵਿਤ ਹੋਣਗੇ ਲੋਕਾਂ ਦੇ? ਇਹਦੇ ਵਿੱਚ ਜ਼ਿਲ੍ਹੇ ਦੇ ਸਾਰੇ ਜਿੰਨੇ ਵੀ ਕਲੈਰੀਕਲ ਕੰਮ ਨੇ, ਜਿਹਦੇ ਵਿੱਚ DC ਦਫ਼ਤਰ ਹੋ ਗਿਆ, ਐਕਸਾਈਜ਼ ਡਿਪਾਰਟਮੈਂਟ ਹੋ ਗਿਆ, ਅਤੇ PWD ਦਫ਼ਤਰ ਹੋ ਗਿਆ ਜੀ, ਸੈਨੀਟੇਸ਼ਨ ਡਿਪਾਰਟਮੈਂਟ, ਜਿੰਨੇ ਵੀ ਦਫ਼ਤਰ ਜ਼ਿਲ੍ਹੇ ਦੇ ਵਿੱਚ ਪੂਰੇ ਹੈਗੇ ਨੇ ਕਲੈਰੀਕਲ ਕੰਮ ਨੇ, ਉਹ ਸਾਰੇ ਟੋਟਲ ਕਲਮ ਛੋੜ ਹੜਤਾਲ ਤੇ। ਸਾਂਝ ਕੇਂਦਰਾਂ ਦੇ? ਸਾਂਝ ਕੇਂਦਰ ਨਹੀਂ, ਇਹ ਸਾਂਝ ਕੇਂਦਰ ਇਹਨਾਂ ਤੋਂ ਵੱਖਰੇ ਹੁੰਦੇ ਨੇ, ਅਪਲਾਈ ਉਹਨਾਂ ਨੇ ਕਰਨਾ, ਲੇਕਿਨ ਕੰਮ ਤਾਂ ਕਲੈਰੀਕਲ ਕੰਮ ਹੀ ਨਹੀਂ ਕਰਨਾ ਜੀ। ਕਿੰਨੇ ਕੁ ਮੁਲਾਜ਼ਮ ਆ ਜਿਹੜੇ ਹੜਤਾਲ ਤੇ ਗਏ ਜ਼ਿਲ੍ਹੇ? ਜਿਹੜੇ ਸਾਡੇ ਰੂਪਨਗਰ ਜ਼ਿਲ੍ਹੇ ਦੇ ਹੈਗੇ ਨੇ, 600 ਤੋਂ 700 ਦੇ ਕਰੀਬ ਮੁਲਾਜ਼ਮ ਜਿਹੜਾ ਸਾਡਾ ਇਹਦੇ ਵਿੱਚ ਸ਼ਾਮਿਲ ਹੈ। ਇਸ ਜਿਹੜੀ ਹੜਤਾਲ ਹੈ, ਇਸਦੇ ਵਿੱਚ ਇਕੱਲਾ ਇਹ ਨਹੀਂ ਵੀ ਜਿਹੜੇ ਕੰਮ ਕਰ ਰਹੇ, ਨੌਕਰੀ ਕਰ ਰਹੇ ਨੇ ਉਹ ਮੁਲਾਜ਼ਮ ਨੇ, ਇਹਦੇ ਵਿੱਚ ਪੈਨਸ਼ਨਰ ਵੀ ਜਿਹੜੇ ਹੈਗੇ ਨੇ, ਪੈਨਸ਼ਨ ਅਤੇ ਹੋਰ ਫਰੰਟ ਨੇ, ਜਾਂ BV ਆਪਣੇ ਆਪਣੇ ਥਰਮਲ ਪਲਾਂਟ ਦੇ ਵਰਕਰ ਨੇ, ਜਾਂ ਬਿਜਲੀ ਬੋਰਡ ਦੇ ਹੈਗੇ ਨੇ, ਉਹ ਵੀ ਵਰਕਰ ਇਹਦੇ ਵਿੱਚ ਸਾਰੇ ਸ਼ਾਮਿਲ ਨੇ। ਕਲਮ ਛੋੜ ਹੜਤਾਲ ਰਹੂਗੀ 14 ਤੱਕ, ਜਾਂ ਵਿਚਕਾਰ ਹੋਰ ਵੀ ਤਰੀਕੇ ਨਾਲ ਪ੍ਰਦਰਸ਼ਨ ਕੀਤਾ ਜਾਊਗਾ? ਨਹੀਂ, ਹਾਲ ਦੀ ਘੜੀ ਜਿਹੜਾ ਸਾਨੂੰ ਆਪਣਾ ਫੈਸਲਾ ਲੈ ਗਿਆ, ਉਹ 6 ਤਰੀਕ ਤੋਂ ਲੈ ਕੇ 14 ਤਰੀਕ ਤੱਕ ਕਲਮ ਛੋੜ ਹੜਤਾਲ ਦਾ ਮੁਕੰਮਲ ਕੰਮ ਕਾਰ ਬਾਈਕਾਟ ਬੰਦ ਹੈ, ਜਿਸ ਦੇ ਵਿੱਚ ਅੱਜ ਬੱਚਿਆਂ ਬਣਨ ਵਾਲੇ ਸਰਟੀਫਿਕੇਟ ਹੋ ਗਏ, ਮੈਰਿਜ ਸਰਟੀਫਿਕੇਟ ਹੋ ਗਏ, ਰਜਿਸਟਰੀਆਂ ਹੋ ਗਈਆਂ, ਜਿਸ ਨੂੰ ਸਰਕਾਰ ਨੂੰ ਕਰੋੜਾਂ ਦੇ ਹਿਸਾਬ ਨਾਲ ਰੋਜ਼ਾਨਾ ਦਾ ਘਾਟਾ ਪਊ। ਅਤੇ 15 ਅਗਸਤ ਵੀ ਆ ਰਹੀ ਹੈ, ਉਹਦੀ ਤਿਆਰੀਆਂ ਦੇ? 15 ਅਗਸਤ ਹੋਵੇ ਚਾਹੇ ਕਰੋਨਾ ਦਾ ਕੁਛ ਵੀ ਹੋਵੇ, ਇਹਦੇ ਵਿੱਚ ਕਲੀਅਰ ਕੀਤਾ ਗਿਆ ਵੀ ਕੋਈ ਵੀ ਅਸੀਂ ਕੰਮ ਇਹਦੇ ਵਿੱਚ ਨਹੀਂ ਕੋਈ ਵੀ ਕਰਾਂਗੇ। ਰੂਪਨਗਰ ਤੋਂ ਸੱਜਣ ਸੈਣੀ ਦੀ ਰਿਪੋਰਟ।